वंस अगेन वेलकम बैक टू द शो। आज साढ़े नाल है जयेंद्र जी जेडे कि क्लीनिकल काउंसलर ने वो साढ़े नाल आज गलबात करेंगे वायलेंस अगेंस्ट वूमेन। वेलकम जयेंद्र जी। थैंक यू फॉर हैविंग मी। जयेंद्र जी जी आप आज गलबात करनी है वायलेंस अगेंस्ट वूमेन, तुसी थोड़ा जिहा इस टॉपिक नू थोड़ा विस्तार च दसोंगे ये है की चीज़ एंड किवें इनू आपां कहांगे वायलेंस अगेंस्ट वूमेन। हाँ जी, वायलेंस अगेंस्ट वूमेन एक्चुअली जिहड़े आपां कहिंदे आ वी औरत उत्ते अत्याचार है ना, मोस्टली लोग सोचते हैं भी वायलेंस जी फिजिकल वायलेंस हैगी, पर मैं सुनने वाले दसना चाहनी हाँ भी जो वायलेंस है वेद इमोशनल अब्यूज भी आता है, वो वर्बल अब्यूज भी आता है, तो फिजिकल तो है ही है ना। सो जो तुम जो अपने पार्टनर मोस्टली रिलेशनशिप के वायलेंस हो गई समटाइम्स कई बार घर कुड़ियों इदा कहा जाता है ना, घटिया नाँ नाल बुलाते हैं, पुट डाउन करते हैं, तो कुटमार करते हैं, तो वह सारा वायलेंस के आता है ना। तो ये जिहड़ा हैगा या एक्चुअली एक किस्म की अपनी सोसाइटी दे विच समाज दे विच बीमारी आ, ये अपने ही कल्चर दे विच नहीं हैगी, ये कोई रेस जेंडर ये विच कुछ है नहीं गा भी थोड़ी एजुकेशन हैगी आ जां तुसी इम्यून हैगे आ, है ना। सो दैट मीनस ये सिर्फ अपनी सोसाइटी विच नहीं है, ये ऑल ओवर है, ये कोई रेस दे डिपेंड नहीं करता। हाँ जी, ये रेस दे विच नहीं, ये दे विच एज भी नहीं देखी जाती हैगी भी तुसी इन्नी एज तो उदों तक ही थोड़े नाल हो सकता है ना। सो किसी नाल भी किसी भी टाइम पर हो सकती हैगी आ, तो ये काफ़ी अपनी एक्चुअली अपनी कम्यूनिटी के घटनावां वधदियां जा रही, आप सुनते हैं रेडियो से न्यूज़पेपर भी पढ़ते हैं ना। सो तुहाडे हिसाब नाल ये जिहड़ियां वायलेंस हो रही है ये क्यों वध रही है एंड क्यों ज़्यादा हो रही हैं अजकल? हाँ जी, ये एक्चुअली बहुत वड्डा टॉपिक हैगा, पर जे सिंपल जी लैंग्वेज दे विच क्योंकि मेरा काम मैं प्रोफेशन है मोर दैन 10 ईयर्स है ना, तो जिहड़ा उहदे बेस ते जे मैं तुहानूं ये दसना होवे तां एक्चुअली अपने जिहड़े कल्चरल ते सोसाइटी वैल्यूज ते बिलीफ सिस्टम्स हैगे आ ना उह मेनटेन कर रहे हैगे आ, है ना। अपने शुरू तो ही बच्चा लड़कियों नूं दस्या जा रहा है भी सैक्रीफाइस करना है ना, टॉलरेंस, जिन्नी ज़्यादा थोड़े च सहन शक्ति है ना, तुसी अपने नूं अपनियां चीज़ां अपनियां भावनावां पिछे रख के दूजियां दे लई तुसी करदे आ तो वह चंगी कुड़ी मनी जाती है, चंगी वाइफ मनी जाती है ना, चंगी नूं मनी जाती है, तुसी अपने तुसी ड्रीम्स जिहड़े आ उहनां नूं दबा के पर तुसी बाकी सारिआं बारे सोचना है ना, राइट। सो ये एक्चुअली छोटे हुंदिआं दे दिमाग दे विच पा दित्ता जांदा है। सो ये जिहड़ा हैगा आ ये एक किस्म का बिगर लैवल से सोसाइटी कल्चर लैवल से ये मेनटेन हो रहा है। सो जिवें जयेंद्र जी जो लेडीज़ ते वायलेंस होंदी है सो तुहानूं की लगदा किहड़ी स्टेज ते उह तुहानूं जाके अप्रोच करदियां, लाइक स्टार्टिंग दे विच ही करदियां या किहड़ी स्टेज ते आके तुहानूं ज़्यादा करदियां? एक्चुअली अनफॉर्चुनेटली स्टार्टिंग दे विच तां साडे कोले कोई नहीं आउंदा हैगा, जदों पूरी गल पानी कहिंदे सिरों लंघ जांदा है ना, पुलिस इनवॉल्व हो जांदी है। अच्छा। ते जे बच्चे हैगे आ तां फिर मिनिस्ट्री वाले इनवॉल्व हो जांदे आ, है ना, चिल्ड्रन एंड फैमिली। सो उहदे विच की हुंदा आ उदों फिर रिसोर्स दिते जांदे आ, जे तुसीं वापस अपने हसबैंड दे नाल रहना आ जां तुसीं एज अ फैमिली द्वारा ट्राई करनी आ तो उहदे विच एज अ कपल दोनों नूं काउंसलिंग चाहीदी आ जां लेडी नूं कल्ली नूं एम्पावरमेंट वास्ते। सो फिर उहदे विच तुहाडा रोल किस तरह आउंदा है, लाइक तुसीं उह लेडी दी हैल्प करदे हो या किस तरह करदे हो? हाँ जी, उहदे विच हुंदा आ जे कोई साडे कोले कोई लेडी आउंदी हैगी आ ना, फॉर एग्जाम्पल जे जरूरी नहीं गा पुलिस कई बारी आम बहुत घट हुंदा आ, हाँ जी, तां उहदे विच साडा रोल इह नहीं हैगा भी आपां उहनां नूं कहिणा आ भी तुसीं अपना घर छड्डो जां तुसीं इह करो, है ना। एज अ काउंसलर वी यूज एम्पावरमेंट, काउंसलिंग दे विच एम्पावरमेंट थ्योरी कहिंदे आ ना, जिहदे विच वी तुसीं अपने क्लाइंट नूं एम्पावर करना आ उहनूं अपने डिसीजन आप बनाउण वारे। सो तुसीं उहनूं बेसिकली स्ट्रोंग बनांदे हो? स्ट्रोंग एंड दैन इह आलसो इहदे विच लो सैल्फ एसटीम ते सैल्फ इमेज है ना। अच्छा। उह जदों किसी भी डजंट मैटर चाहे वूमेन आ मैन आ, है ना, जे तुसीं कि दूजे नूं पुट डाउन करदे आ तो ऑटोमैटिकली वह मैसेज तुहानूं मिल ही जांदा आ तुहाडे लव्ड वन कोलों, है ना, तो उहदे नाल तुहाडी सैल्फ एसटीम ते बहुत असर पैंदा आ, लो सैल्फ एसटीम हुंदी। तुसीं उहनूं एज अ काउंसलर लाइक काउंसलिंग करदे हो? हाँ जी, काउंसलिंग करदे आ टू इंप्रूव दैट, है ना, तुहाडी सैल्फ वर्थ की आ उहनां नूं रिमाइंड कराउणा, है ना। सो इट्स अ जर्नी, right, getting back to yourself. So jive violence hoyi tusi as a counselor kita, so ode vich as a family ya as a common man sada ki role hoega, us tarah assi kis tarah ode vich involve ho sakde ha? Actually sab to vaddi hai support system, je thoda support system aa thode apne bhan bhra aa thode maa baap hege aa, hai na, jadon tusi कोई भी थोनू थोड़ी कुड़ी हैगी आ जां कोई, है ना, थोनू आके दस रही है भी मेरे नाल इदां हो रहा जां मेरा हसबैंड मेरे नाल इदां कर रहा शुरू तो ही, हाँ जी, जां मैनू गालां कढ़ियां जां मेरे ते हाथ चक्या, ते आम हुण हो की रहा आ
ਵੀ ਚੱਲ ਕੋਈ ਨਾ ਆਪਣਾ ਘਰ ਸੰਭਾਲਣਾ ਆ ਹਨਾ ਜਾਂ ਵੀ ਇਹਦੇ ਨਾਲ ਸ਼ੇਮ ਆ ਜੇ ਤੁਸੀਂ ਘਰ ਛੱਡ ਕੇ ਜਾਂਦੇ ਕਿਉਂਕਿ ਮੋਸਟਲੀ ਲਾਈਕ ਜਿਹੜੀ ਆਪਣੀ ਸੋਸਾਇਟੀ ਹੈ ਉਹਨਾਂ ਦੀ ਥਿੰਕਿੰਗ ਇਸੇ ਤਰ੍ਹਾਂ ਦੀ ਹੁੰਦੀ ਹੈ ਉਹ ਆਪਾਂ ਨੂੰ ਮੇਨਟੇਨ ਕੀਤਾ ਜਾਂਦਾ ਆ ਇਸ ਹਨਾ ਸੋ ਉਸ ਟਾਈਮ ਤੇ ਮੈਂ ਚਾਹੁੰਦੀ ਹਾਂ ਵੀ ਸੁਣਨ ਵਾਲੇ ਤੁਸੀਂ ਇਹ ਆਪਣੇ ਬੱਚੀ ਨੂੰ ਜਦੋਂ ਤੁਹਾਡਾ ਇੱਕ ਵਾਰੀ ਘਰ ਛੱਡ ਕੇ ਜਾ ਰਹੀ ਆ ਹਨਾ ਤੇ ਤੁਸੀਂ ਉਹਨੂੰ ਇੱਕ ਮੈਸੇਜ ਦੇ ਦੇਣਾ ਆ ਵੀ ਦਰਵਾਜ਼ੇ ਤੇਰੇ ਲਈ ਬੰਦ ਨਹੀਂ ਹੋਏ ਹੈਗੇ ਹਨਾ ਹਾਂਜੀ ਅਸੀਂ ਹਜੇ ਵੀ ਤੇਰੇ ਨਾਲ ਆ ਤੁਸੀਂ ਕਹਿ ਕਿਵੇਂ ਸਕਦੇ ਆ ਕਿਉਂਕਿ ਬੇਸਿਕਲੀ ਜਦੋਂ ਤੁਸੀਂ ਇੱਕ ਵਾਰ ਤੁਹਾਡੇ ਮੈਰਿਜ ਹੋ ਜਾਂਦੀ ਹੈ ਸੋ ਪੇਰੈਂਟਸ ਇਹੀ ਕਹਿੰਦੇ ਨੇ ਕਿ ਤੁਹਾਡਾ ਘਰ ਹੀ ਹੈ ਹਾਂਜੀ ਹਾਂਜੀ ਆਪਾਂ ਨੂੰ ਇਹੀ ਮੈਸੇਜ ਮਿਲਦਾ ਨਾ ਵੀ ਬਸ ਦੈਟਸ ਇਟ ਹੈ ਨਾ ਤੇ ਜੇ ਤੁਹਾਨੂੰ ਕੋਈ ਪ੍ਰੋਬਲਮ ਆ ਤਾਂ ਤੁਸੀਂ ਆਪ ਹੀ ਹੈਂਡਲ ਕਰਨੀ ਹੈ ਨਾ ਹਾਂਜੀ ਪਰ ਜੇ ਉਹ ਸਪੋਰਟ ਸਿਸਟਮ ਹੋਵੇ ਹੈ ਨਾ ਤੇ ਉਹ ਜਿਹੜੀ ਵੀ ਕੋਈ ਔਰਤ ਹੈਗੀ ਆ ਉਹਦੇ ਨਾਲ ਇੱਦਾਂ ਹੋ ਰਿਹਾ ਸਪੋਰਟ ਸਿਸਟਮ ਹੈਗਾ ਆ ਤਾਂ ਉਹ ਗੱਲ ਕਰੂਗੀ ਤਾਂ ਕੋਈ ਹੱਲ ਹੋਊਗਾ ਹੈ ਨਾ ਤੇ ਐਜ਼ ਅ ਕਾਮਨ ਮੈਨ ਜਾਂ ਜਿਵੇਂ ਆਪਾਂ ਕਹਿ ਦਈਏ ਵੀ ਹਰੇਕ ਇੰਡੀਵਿਜੂਅਲ ਕਿਵੇਂ ਤੁਸੀਂ ਇਸ ਸਾਈਕਲ ਨੂੰ ਕਿਵੇਂ ਤੁਸੀਂ ਬ੍ਰੇਕ ਕਰਨਾ ਆ ਉਹਦੇ ਵਿੱਚ ਸਭ ਤੋਂ ਜ਼ਰੂਰੀ ਹੈਗਾ ਆ ਜੇ ਕੋਈ ਕਹਿ ਰਿਹਾ ਨਾ ਵੀ ਔਰਤ ਜਿਹੜੀ ਆ ਉਹ ਘਟੀਆ ਆ ਜਾਂ ਐਕਚੁਅਲੀ ਮੈਂ ਸੁਣਿਆ ਕਹਿੰਦੇ ਪੈਰ ਦੀ ਜੁੱਤੀ ਆ ਹੈ ਨਾ ਹਾਂਜੀ ਰਾਈਟ ਵੇ ਤਾਂ ਤੁਹਾਡਾ ਫਰਜ਼ ਬਣਦਾ ਆ ਉਹ ਕਹਿਣ ਵਾਲੇ ਨੂੰ ਉਹਨੂੰ ਚੈਲੰਜ ਕਰੋ ਉਹ ਕਿੱਥੋਂ ਸਿੱਖਿਆ ਉਹਨੇ ਹੈ ਨਾ ਤੇ ਇਗਜ਼ਾਮਪਲ ਦਿਓ ਕਿਉਂਕਿ ਅੱਜ ਆਪਾਂ ਜੋ ਤੁਸੀਂ ਚਾਹੁੰਦੇ ਹਾਂ ਡਜ਼ਨਟ ਮੈਟਰ ਜੈਂਡਰ ਦੇ ਬੇਸ 'ਤੇ ਨਹੀਂ ਤੁਸੀਂ ਆਪਣੀ ਕਾਬਲੀਅਤ ਦੇ ਬੇਸ 'ਤੇ ਜਿੱਥੇ ਮਰਜ਼ੀ ਪਹੁੰਚ ਸਕਦੇ ਹਾਂ ਹੈ ਨਾ ਅਤੇ ਬੱਚਿਆਂ ਨੂੰ ਸ਼ੁਰੂ ਤੋਂ ਹੀ ਜਦੋਂ ਘਰ ਆਉਂਦੇ ਆ ਕਈ ਵਾਰੀ ਕੋਈ ਬੱਚਾ ਕਹਿ ਰਿਹਾ ਵੀ ਉਹ ਜਾਂ ਟੀਚਰ ਤੁਹਾਨੂੰ ਕਹਿੰਦਾ ਆ ਵੀ ਤੁਹਾਡਾ ਬੱਚਾ ਦੂਜਿਆਂ ਨੂੰ ਮਾਰਦਾ ਆ ਹੈ ਨਾ ਤਾਂ ਤੁਸੀਂ ਇਹ ਸੋਚ ਕੇ ਵੀ ਚੱਲ ਬੱਚਾ ਆ ਕੋਈ ਨਹੀਂ ਸਮਝ ਜੂਗਾ ਨਹੀਂ ਉਸ ਟਾਈਮ 'ਤੇ ਤੁਹਾਨੂੰ ਉਹ ਟੀਚ ਕਰਨਾ ਪੈਣਾ ਆ ਆਪਣੇ ਬੱਚੇ ਨੂੰ ਸੋ ਬੇਸਿਕਲੀ ਸਾਨੂੰ ਐਜ਼ ਅ ਕਾਮਨ ਮੈਨ ਪਲੱਸ ਐਜ਼ ਅ ਕਲਚਰ ਜਾਂ ਸੁਸਾਇਟੀ ਨਾਲ ਵੀ ਥੋੜ੍ਹਾ ਜਿਹਾ ਚੇਂਜ ਹੋਣਾ ਹਾਂਜੀ ਤੁਹਾਨੂੰ ਰਿਸਪੋਂਸੀਬਿਲਿਟੀ ਲੈਣੀ ਪੈਣੀ ਆ ਵੀ ਤੁਸੀਂ ਕੀ ਕਰ ਸਕਦੇ ਹੋ ਸੋ ਮੈਂ ਸੁਣਨ ਵਾਲਿਆਂ ਨੂੰ ਇਹੀ ਕਹੂੰਗੀ ਵੀ ਤੁਸੀਂ ਆਪਣੇ ਘਰ ਦੇ ਵਿੱਚ ਤੁਸੀਂ ਦੇਖੋ ਵੀ ਤੁਹਾਡੇ ਘਰ ਦੇ ਵਿੱਚ ਹੋ ਕੀ ਰਿਹਾ ਕਿ ਤੁਸੀਂ ਆਪਣੇ ਪਾਰਟਨਰ ਦੇ ਨਾਲ ਤੁਸੀਂ ਕੋਈ ਇੱਦਾਂ ਦਾ ਵਿਹਾਰ ਕਰਦੇ ਆ ਤੁਹਾਡੇ ਬੱਚੇ ਦੇਖ ਰਹੇ ਆ ਕਿਉਂਕਿ ਉਹਦੇ ਨਾਲ ਬੱਚਿਆਂ ਨੇ ਵੀ ਉਹੀ ਸਿੱਖਣਾ ਆ ਜੇ ਜੇ ਮੁੰਡੇ ਹੈਗੇ ਆ ਤਾਂ ਉਹਨਾਂ ਨੇ ਦੇਖਣਾ ਆ ਵੀ ਇਟਸ ਓਕੇ ਅਸੀਂ ਕੁੱਟਮਾਰ ਕਰ ਸਕਦੇ ਹਾਂ ਅਸੀਂ ਗਾਲਾਂ ਵੀ ਕੱਢ ਸਕਦੇ ਹਾਂ ਹੈ ਨਾ ਅਤੇ ਕੁੜੀਆਂ ਨੂੰ ਕੀ ਸਿੱਖਣਾ ਤਾਂ ਤੁਸੀਂ ਇੱਕ ਰੋਲ ਮਾਡਲ ਆ ਆਪਣੇ ਬੱਚਿਆਂ ਦੇ ਲਈ ਹੈ ਨਾ ਜੇ ਬਿਲਕੁਲ ਜੜੋਂ ਹੀ ਖਤਮ ਕਰਨੀ ਆ ਤਾਂ ਉਹ ਤੁਸੀਂ ਆਪਣੇ ਆਪ ਨੂੰ ਸਾਰਿਆਂ ਨੂੰ ਇੱਕ ਕਮਿਟਮੈਂਟ ਚਾਹੀਦੀ ਆ ਜਦੋਂ ਤੁਸੀਂ ਦੇਖਦੇ ਹਾਂ ਤਾਂ ਉੱਥੇ ਤੁਸੀਂ ਬੋਲੋ ਹੈ ਨਾ ਅਤੇ ਜੇ ਕਿਸੇ ਨਾਲ ਹੋ ਰਿਹਾ ਤਾਂ ਉਹਨੂੰ ਤੁਸੀਂ ਹੈਲਪ ਕਰੋ ਹੈ ਨਾ ਬਾਕੀ ਆਪਣੇ ਤਾਂ ਕਮਿਊਨਿਟੀ ਦੇ ਵਿੱਚ ਰਿਸੋਰਸਿਸ ਹੈਗੇ ਆ ਜਾਂ ਉਹ ਕਿਸ ਤਰ੍ਹਾਂ ਮਤਲਬ ਲੇਡੀਜ਼ ਤੁਹਾਡੇ ਕੋਲ ਆ ਕੇ ਕਿਸ ਤਰ੍ਹਾਂ ਲਾਈਕ ਹੈਲਪ ਮੰਗਦੀਆਂ ਜਾਂ ਰਿਸੋਰਸਿਸ ਕਿਸ ਤਰ੍ਹਾਂ ਤੁਸੀਂ ਅਵੇਲ ਕਰਾਉਂਦੇ ਹੋ ਹਾਂਜੀ ਕਈ ਵੁਮੈਨ ਸਪੋਰਟ ਗਰੁੱਪਸ ਹੈਗੇ ਆ ਜਿਵੇਂ ਫੈਮਿਲੀ ਜੈਨੇਸਿਸ ਜਿਹੜੀ ਸਰਵਿਸਿਸ ਸੋਸਾਇਟੀ ਆ ਉਹਦੇ ਵਿੱਚ ਫ੍ਰੀ ਦੇ ਵਿੱਚ ਹੈਗੇ ਆ ਹੈ ਨਾ ਅੱਛਾ ਸੋ ਕੋਈ ਚਾਰਜ ਨਹੀਂ ਹੈ ਉਹਦੇ ਵਿੱਚ ਕੋਈ ਚਾਰਜ ਨਹੀਂ ਹੈਗਾ ਪਰ ਜੇ ਤੁਸੀਂ ਕੰਮ ਕਰਦੇ ਆ ਤਾਂ ਤੁਹਾਡੇ ਬੈਨੀਫਿਟਸ ਕਵਰ ਹੁੰਦੇ ਆ ਤਾਂ ਉਹਦੇ ਵਿੱਚ ਜਿਹੜੀਆਂ ਪ੍ਰਾਈਵੇਟ ਪ੍ਰੈਕਟਿਸ ਜਿਹੜੀਆਂ ਸਰਵਿਸਿਸ ਹੈਗੀਆਂ ਜਿਵੇਂ ਮੇਰੀ ਆਪਣੀ ਕੀਤੀ ਆ ਤਾਂ ਉਹਦੇ ਵਿੱਚ ਉਹ ਸਾਰੇ ਕਵਰ ਹੁੰਦੇ ਤੁਹਾਡੇ ਕੰਮ ਵਾਲੇ ਪੇ ਕਰਦੇ ਆ ਹੈ ਨਾ ਸੋ ਆਪਣੇ ਮੋਸਟਲੀ ਲੋਕਾਂ ਨੂੰ ਪਤਾ ਨਹੀਂ ਹੁੰਦਾ ਜੇ ਮਸਾਜ ਦੀ ਸਰਵਿਸ ਆ ਉਹ ਕਵਰ ਹੈ ਤਾਂ ਤੁਹਾਡੀ ਨਾਲ ਕੰਮ ਕਈ ਵਾਰ ਨੌਲੇਜ ਲੈਕ ਹੁੰਦੀ ਹੈ ਵੂਮਨਸ ਦੇ ਵਿੱਚ ਤਾਂ ਉਹਨਾਂ ਨੂੰ ਪਤਾ ਲੱਗਦਾ ਹਾਂਜੀ ਸੋ ਜਿਹੜੇ ਹੋਰ ਰਿਸੋਰਸਿਸ ਆ ਜੇ ਤੁਹਾਨੂੰ ਲੱਗ ਰਿਹਾ ਆ ਵੀ ਤੁਹਾਡੀ ਸੇਫਟੀ ਆ ਤੁਹਾਨੂੰ ਕੁੱਟਮਾਰ ਹੋ ਰਹੀ ਆ ਤਾਂ ਯੂ ਨੋ ਪੁਲਿਸ ਹੈ ਇੰਟਰਵੈਂਸ਼ਨ ਦੇ ਲਈ ਅਤੇ ਟ੍ਰਾਂਜ਼ਿਸ਼ਨ ਹੋਮਸ ਹੈਗੇ ਆ ਹੈ ਨਾ ਜਿੱਥੇ ਤੁਸੀਂ ਫ੍ਰੀ ਤਿੰਨ ਜਿਵੇਂ 30 ਦਿਨਾਂ ਤੱਕ ਤੁਸੀਂ ਰਹਿ ਸਕਦੇ ਆ ਉਸ ਤੋਂ ਬਾਅਦ ਤੁਹਾਨੂੰ ਕਾਉਂਸਲਰ ਦੇ ਨਾਲ ਕਨੈਕਟ ਕੀਤਾ ਜਾਂਦਾ ਆ ਸੋ ਉਸ ਟਾਈਮ 'ਤੇ ਜੇ ਮੈਂ ਕਿਸੇ ਵੁਮਨ ਨਾਲ ਗੱਲ ਕਰ ਰਹੀ ਹਾਂ ਜਾਂ ਕੰਮ ਕਰ ਰਹੀ ਹਾਂ ਉੱਥੇ ਮੇਰਾ ਰੋਲ ਆ ਐਜ਼ ਅ ਐਡਵੋਕੇਟ ਉਹਨਾਂ ਦੇ ਬਿਹਾਫ 'ਤੇ ਮੈਂ ਐਡਵੋਕੇਸੀ ਵੀ ਕਰਨੀ ਆ ਉਹਨਾਂ ਨੂੰ ਜੇ ਸਕੂਲ ਜਾਣਾ ਆ ਕਲਾਸਿਸ ਲੈਣੀ ਆ ਉਹ ਸਾਰੇ ਰਿਸੋਰਸਿਸ ਆ ਐਪਲੀਕੇਸ਼ਨ ਪ੍ਰੋਸੈਸ ਆ ਉਹ ਸਾਰਾ ਅਸੀਂ ਕਰਦੇ ਹੈਗੇ ਹਾਂ ਹੈ ਨਾ ਸੋ ਉਹਦੇ ਵਿੱਚ ਸਿਰਫ ਇਹ ਆ ਵੀ ਤੁਹਾਨੂੰ ਆਪਣਾ ਇੱਕ ਕਮਿਟਮੈਂਟ ਆ ਵੀ ਇਹ ਮੇਰੇ ਨਾਲ ਜੋ ਹੋ ਰਿਹਾ ਗਲਤ ਹੋ ਰਿਹਾ ਇਹਨੂੰ ਮੈਂ ਸਟੋਪ ਕਰਨਾ ਆ ਦੈਟਸ ਆਲ ਸੋ ਇਹਦੇ ਵਿੱਚ ਲਾਈਕ ਤੁਹਾਨੂੰ ਕਿਵੇਂ ਲੱਗਦਾ ਕਿ ਹਾਊ ਵੀ ਕੈਨ ਚੇਂਜ ਅਸੀਂ ਕਿਵੇਂ ਇਸ ਦੇ ਵਿੱਚ ਚੇਂਜ ਲਿਆ ਸਕਦੇ ਹਾਂ ਕਿਸ ਤਰ੍ਹਾਂ ਅਸੀਂ ਕਰ ਸਕਦੇ ਹਾਂ ਕਿਉਂਕਿ ਇਹ ਮੇਰੇ ਹਿਸਾਬ ਨਾਲ ਇਹਦੇ ਆਪਣੀ ਸੋਸਾਇਟੀ ਦੇ ਵਿੱਚ ਕਾਫੀ ਚੇਂਜ ਲੈਣਾ ਪਏਗਾ ਲਾਈਕ ਆਪਣੀ ਥਾਟ ਦੇ ਵਿੱਚ ਆਪਣੀ ਥਿੰਕਿੰਗ ਆਪਣੀ ਜਿਹੜੀ ਅਪਬ੍ਰਿੰਗਿੰਗ ਆ ਉਹਦੇ ਵਿੱਚ ਕਾਫੀ ਚੇਂਜ ਲੈਣਾ ਪਏਗਾ ਸੋ ਕਿਸ ਤਰ੍ਹਾਂ ਉਹ ਚੇਂਜ ਕਿਸ ਤਰ੍ਹਾਂ ਆ ਸਕਦਾ ਹਾਂਜੀ ਉਹ ਚੇਂਜ ਤਾਂ ਉਹੀ ਜਿਵੇਂ ਮੈਂ ਤੁਹਾਨੂੰ ਕਿਹਾ ਵੀ ਤੁਸੀਂ ਜੇ ਤੁਹਾਡੇ ਬੱਚੇ ਹੈਗੇ ਆ ਹੈ ਨਾ ਤੁਸੀਂ ਉਹਨਾਂ ਨੂੰ ਸਿਖਾਉਣਾ ਆ ਤਾਂ ਸ਼ੁਰੂ ਤੋਂ ਇਹ ਵਿੱਚੋਂ ਹੀ ਵੀ ਦੇਅਰ ਇਜ਼ ਨੋ ਐਕਸਕਿਊਜ਼ ਫੋਰ ਅਬਿਊਜ਼ ਹੈ ਨਾ ਚਾਹੇ ਇਹ ਐਕਚੁਅਲੀ ਹੈ ਜ਼ਿਆਦਾ ਅਗੇਂਸਟ ਵਿਮੈਨ ਪਰ ਕਈ ਵਾਰੀ ਕੇਸਿਸ ਹੈਗੇ ਆ ਬਹੁਤ ਰੇਅਰ ਕੇਸਿਸ ਆ ਅਗੇਂਸਟ ਮੈਨ ਟੂ ਹੈ ਨਾ ਸੋ ਇਟ ਹੈਜ਼ ਟੂ ਸਟੋਪ ਹੈ ਨਾ ਉਹ ਸ਼ੁਰੂ ਤੋਂ ਹੀ ਤੁਸੀਂ ਸਟੋਪ ਕਰ ਸਕਦੇ ਹਾਂ ਅਤੇ ਜੇ ਘਰ ਦੇ ਵਿੱਚ ਇੱਦਾਂ ਹੋ ਰਿਹਾ ਆ ਫੋਰ ਐਗਜ਼ਾਮਪਲ ਜੇ ਮਦਰ ਇਨ ਲਾਅ ਆ ਹੈ ਨਾ ਤੁਹਾਨੂੰ ਪਤਾ ਤੁਹਾਡਾ ਬੇਟਾ ਆ ਜਿਹੜਾ ਉਹ ਤੁਹਾਡੀ ਡਾਟਰ ਇਨ ਲਾਅ ਦੇ ਨਾਲ ਠੀਕ ਵਿਹਾਰ ਨਹੀਂ ਕਰਦਾ ਤਾਂ ਐਜ਼ ਅ ਮਦਰ ਇਨ ਲਾਅ ਤੁਹਾਡੀ ਰਿਸਪੋਂਸੀਬਿਲਿਟੀ ਆ ਤੁਸੀਂ ਜੋ ਗਲਤ ਹੋ ਰਿਹਾ ਉਹਨੂੰ ਰੋਕੋ ਨਹੀਂ ਜਾ ਕੇ ਇਹ ਨਹੀਂ ਕਹਿਣਾ ਵੀ ਇਹ ਤੁਹਾਡਾ ਆਪਸ ਵਿੱਚ ਹੀ ਦਾ ਗੱਲ ਆ ਹੈ ਨਾ ਯਾ ਨਹੀਂ ਮੋਸਟਲੀ ਇੱਦਾਂ ਹੁੰਦਾ ਆ ਸੋ ਉਹ ਹਰੇਕ ਪਰਸਨ ਨੂੰ ਐਜ਼ ਅ ਫੈਮਿਲੀ ਤੁਹਾਨੂੰ ਰਿਸਪੋਂਸੀਬਿਲਿਟੀ ਲੈਣੀ ਪੈਣੀ ਆ ਬਿਕੋਜ਼ ਉਹ ਪੂਰੇ ਪਰਿਵਾਰ ਦਾ ਇਸ਼ੂ ਹੁੰਦਾ ਆਪਣੀ ਕਮਿਊਨਿਟੀ ਦੇ ਵਿੱਚ ਤਾਂ ਇੱਦਾਂ
ਸੋ ਬੇਸਿਕਲੀ ਇਹ ਹੀ ਹੈ ਕਿ ਅਸੀਂ ਜਦੋਂ ਅਸੀਂ ਆਪਣੇ ਆਪ ਨੂੰ ਆਪਣੇ ਬੇਟੀ ਨੂੰ ਸਮਝਾਉਣਾ ਹੈ ਅਸੀਂ ਆਪਣੇ ਆਪ ਨੂੰ ਸਮਝਾਉਣਾ ਹੈ ਤਾਂ ਫਿਰ ਉਹ ਬੇਸਿਕ ਫਰੋਮ ਦਾ ਬੇਸਿਕ ਸਾਨੂੰ ਸਿੱਖਣਾ ਪਏਗਾ ਕਿ ਲਾਈਕ ਉਹ ਵੀ ਸਾਡੇ ਇੱਕ ਐਜ਼ ਅ ਪਾਰਟ ਹੈਗੀ ਹੈ ਵੂਮਨ ਥੈਂਕ ਯੂ ਸੋ ਮਚ ਤੁਹਾਡਾ ਇੱਥੇ ਆਉਣ ਦਾ ਥੈਂਕ ਯੂ ਫੋਰ ਹੈਵਿੰਗ ਯੂ